गुरु प्यारे गुरु रूपा संगत, सब तो पहला अमृत वेले भी फतेह। जितनी भी संगत सो रही है इस वेले सुस्त है, उन्होंने भी हलूना दो। सब तो कीमती वेला, सब तो कीमती वेला आ तुसी आए हो ही हुण सफर करके दूरों नेड़े हो। जेड़े ट्रकां वाले हुंदे ने ना, जिन्हां ने लोंग रूट और दूर मंजिल ते पहुंचना हुंदा है, फिर वो दिने तां प्रसादे पानी छक के चंगी लस्सी पी के सौ जांदे है किते ढाबे ते ला के। फिर जिवें जिवें नेरा हुंदा है ना, फिर वो रात नूं अपनियां अपनियां गड्डियां फिर सड़कां ते भजाउंदे है। वो क्यों, वो समय जदों आपां सारे घरां वड़ के अंदर सौना पसंद करदे आ, उन्हां नूं की 5-10 हजार 20 हजार रुपया महीने का कोई वड्डी गल नहीं है अज, पर वो अमृत वेले जदों अपनी अपनी गड्डी नूं उस रोंग रूट ते अपनी मंजिल वल चढ़ाउंदा है, फिर वो कहिंदा है अमृत वेले ठंडी ठंडी हवा आउंदी है बारी खोल के, ते बस फिर आनंद विच बैठा हुंदा है। कोई रब दा प्यारा नितनेम ला के बैठा हुंदा है, कोई सुखमनी साहब ला के बैठा हुंदा है, क्योंकि सारी दुनिया ही ओदे आसरे ते चलदी है। आखो सतना, कोई थोड़ा कोई बाला, सारे ही नाम जपदे है भाई, सारी प्यारे हो। आओ आज अमृत वेले अपने तन मन दी इस गड्डी नू, मन ड्राइवर है, आओ इनू भी आज गुरु दी शरण विच लियाओ, क्योंकि सब तो उत्तम कर्म हो रहा है, सब तो उत्तम कर्म हो रहा है। जेड़ा बीज तुसी सारे आपां सारे बीज रहे हैं, ये सब तो कीमती बीज है। दुनिया दियां फसलां बीजियां पता नहीं कुदरत दे किवें की प्रकोपी आ जाए, फसलां गड़े मारी हो जाए, रब ना करे नुकसान हो जाए, उमरां दे रोने रोंदा बंदा, वो फसलां दी तां कोई गारंटी नहीं हुंदी भाई भी झाड़ झड़ूगा कि नहीं, पर जेड़ा समा जेड़ा बीज गुरु नानक साहिब दी सिफत सलाह विच उहदे गुण गाउंदिआं हजूरी विच बीती है, ए समय दे फल नूं धन बाबा आनंद सिंह जी कहिंदे हुंदे सी, धर्म राजा तां की धर्म राजे दा प्यो वी नहीं टाल सकदा। ए ओ अमृत वेला सच नाओ वडियाई कुलवंत जी नूं मैं अज जदों आया ना, आरती कर रहे सी, भोगां दे शब्द पढ़ रहे, ते जदों संत सब ने छेती छेती जाना हुंदा क्योंकि ठाठा है अड अड ड्यूटियां, जिवें इह स्थान है बाबा जी दा उवें अड अड ठाठां दे विच ठाठां दे मन आउंदे हन बाबा जी दे दर्शन, सब इत्थे नमस्कार करदे आ, इह धरती नसीबां वाली। ते जदों पाठी सिंह अंदरों आके बैठे वो नजारा, मेनू इंज लगदा सी अज कि अज बहुत वड्डा जिहड़ा मैच सी ना मैच, अज वो जित लिया। खो सतना, बहुत वड्डा जिहड़ा मैच लग्या सी कलयुग नाल, झूठ नाल, कपट नाल, ईरखा नाल, विरोध नाल, इस दुनिया ते थां थां जिथे बाहरला पोल्यूशन वध्या उथे अंदर भी मैल वड़ी हुई है। इस देही अंदर पंच चोर वसै, काम क्रोध लोभ मोह अहंकार, कहंदे अमृत लूटे मनमुख नहीं बूझे,
ਓਏ ਨਾ ਸੁਣੇ ਪੁਕਾਰ, ਕਹਿੰਦੇ ਤੇਰੇ ਅੰਦਰ ਅੰਮ੍ਰਿਤ ਦਾ ਖਜ਼ਾਨਾ। ਪਰਮੇਸ਼ਰ ਨੇ ਹਰੇਕ ਦੇ ਉੱਪਰ ਕਿਰਪਾ ਕੀਤੀ ਹੈ। ਤੇਰੇ ਅੰਦਰ ਅੰਮ੍ਰਿਤ ਦਾ ਖਜ਼ਾਨਾ ਸੀ, ਨੌ ਨਿਧ ਅੰਮ੍ਰਿਤ, ਪ੍ਰਭ ਕਾ ਨਾਮ। ਪੜਿਓ ਸਾਰੀ ਸੰਗਤ, ਨੌ ਨਿਧ ਅੰਮ੍ਰਿਤ, ਪ੍ਰਭ ਕਾ ਨਾਮ। ਇਹ ਕਿੱਥੇ ਨੇ ਚੀਜ਼ਾਂ? ਕਹਿੰਦੇ ਦੇਹੀ ਮੈਂ ਇਸਕਾ ਵਿਸਰਾਮ, ਇਹ ਤੇਰੀ ਦੇਹੀ ਵਿੱਚ। ਖਿਮਾ ਕਰਿਓ, ਜਿਹੜੇ ਕਹਿੰਦੇ ਨਾ ਕੁਦਰਤ ਹੀ ਰੱਬ ਹੈ ਤੇ ਪੱਤੇ ਪੱਤੇ ਵਿੱਚ ਰੱਬ ਹੈ, ਉਹਨਾਂ ਨੂੰ ਇਹ ਸਵਾਲ ਹੈ ਕਿ ਜਿਹੜੇ ਕਹਿੰਦੇ ਪੱਤੇ ਪੱਤੇ ਵਿੱਚ ਰੱਬ ਹੈ, ਫਿਰ ਗੁਰੂ ਗ੍ਰੰਥ ਸਾਹਿਬ ਤੈਨੂੰ ਰੱਬ ਕਿਉਂ ਨੀ ਲੱਗਦਾ? ਫਿਰ ਤੈਨੂੰ ਗੁਰੂ ਗ੍ਰੰਥ ਸਾਹਿਬ ਵਿੱਚੋਂ ਰੱਬ ਕਿਉਂ ਨੀ ਦਿਸਦਾ ਮੂਰਖਾ? ਪੱਤੇ ਪੱਤੇ ਵਿੱਚ ਤਾਂ ਫੇਰ ਦੇਖ ਲਾਂਗੇ, ਪਹਿਲਾਂ ਆਪਦੇ ਗੁਰੂ ਵਿੱਚ ਰੱਬ ਦਿਸਿਆ? ਆਖੋ ਪੱਤੇ ਪੱਤੇ ਦੀ ਕੀ ਗਰੰਟੀ? ਜਿਵੇਂ ਧਰਤੀ ਦੇ ਥੱਲੇ ਪਾਣੀ ਪਾਣੀ ਹੈ, ਪਰ ਉਹ ਪਾਣੀ ਕੱਢਣ ਲਈ ਪਹਿਲਾਂ ਬੋਰ ਕਰਨੇ ਪੈਂਦੇ ਨੇ, ਕਿੰਨੇ ਯਤਨ ਕਰਨੇ ਪੈਂਦੇ ਆ, ਫੇਰ ਜਾ ਕੇ ਪਾਣੀ ਤੱਕ ਟੱਚ ਹੁੰਦਾ ਹੈ, ਫੇਰ ਜਾ ਕੇ ਉੱਪਰੋਂ ਪਾਣੀ ਪਾਈਦਾ, ਫੇਰ ਥੱਲੜਾ ਪਾਣੀ ਬਾਹਰ ਆਉਂਦਾ ਹੈ। ਇਸੇ ਤਰ੍ਹਾਂ ਤੇਰੇ ਅੰਦਰ ਜਿਹੜਾ ਅੰਮ੍ਰਿਤ ਹੈ, ਨਾਮ ਹੈ, ਖਜ਼ਾਨਾ ਹੈ, ਉਹ ਉਦੋਂ ਪ੍ਰਗਟ ਹੋਊਗਾ ਜਦੋਂ ਅੱਖਾਂ ਰਾਹੀਂ, ਕੰਨਾਂ ਰਾਹੀਂ, ਸੁਰਤ ਰਾਹੀਂ, ਮੁੱਖ ਰਾਹੀਂ ਤੇਰੇ ਅੰਦਰ ਅੰਮ੍ਰਿਤ ਜਾਊਗਾ। ਆਖੋ ਸਤਨਾਮ। ਵਾਹਿਗੁਰੂ। ਅੰਤਰ ਖੂਟਾ ਅੰਮ੍ਰਿਤ ਭਰਿਆ, ਬੋਲੋ ਅੰਤਰ ਖੂਟਾ ਅੰਮ੍ਰਿਤ ਭਰਿਆ। ਕਹਿੰਦੇ ਫਿਰ ਨਿਕਲੂ ਕਿਵੇਂ? ਸ਼ਬਦ ਕਾਢ ਪੀਏ ਸੁਨਹਾਰੀ, ਸ਼ਬਦ ਦੀ ਡੰਗੋਰੀ ਨਾਲ ਕੱਢ ਤੇਰੇ ਅੰਦਰ। ਗੁਰੂ ਨਾਨਕ ਸਾਹਿਬ ਜਦੋਂ ਗਏ ਸੀ ਬਗਦਾਦ, ਤੇ ਗੱਲ ਮੈਂ ਛੇਤੀ ਮੁਕਾਉਣੀ ਹੈ ਕਿਉਂਕਿ ਇੱਕ ਗੁਰਮੁਖ ਪਿਆਰਿਆਂ ਦਾ ਹੁਕਮ ਹੋਇਆ ਵੀ ਅੱਜ ਸਾਹਿਬਜ਼ਾਦਿਆਂ ਦੀ, ਕਿਉਂਕਿ ਬਰਸੀ ਹੈ ਨਾ ਬਾਬਾ ਜੀ। ਤੋ ਸੱਚੀ ਗੱਲ ਤਾਂ ਇਹ ਹੈ ਪਿਆਰਿਓ, ਆਪਣੀ ਕਾਹਦੀ ਬਰਸੀ ਹੈ? ਬਰਸੀ ਤਾਂ ਬਾਬਾ ਗੁਰਦੇਵ ਸਿੰਘ ਜੀ ਲਈ ਹੈ, ਜਿਨ੍ਹਾਂ ਦਾ ਮਾਲਕ ਸਰੀਰ ਕਰਕੇ ਅੱਜ ਦੇ ਦਿਨ ਵਿਛੜਿਆ ਸੀ। ਉਹਨਾਂ ਨੂੰ ਪੁੱਛ ਕੇ ਵੇਖੋ, ਜਿਸਨੇ ਆਪਣੇ ਆਪਣਾ ਵਿਛੜਿਆ ਯਾਦ ਆਉਂਦਾ ਹੁੰਦਾ ਫਿਰ ਕਹਿੰਦੇ ਨੇ ਕਿਤੇ ਆ ਕੇ ਸਟੇਜ ਤੇ, ਬਰਸੀ ਤਾਂ ਉਹਨਾਂ ਦੀ ਹੈ ਜਿਨ੍ਹਾਂ ਦੇ ਤਨ ਮਨ, ਜਿਨ੍ਹਾਂ ਦੇ ਹੱਡੀ ਵਸ ਗਿਆ ਪ੍ਰੇਮ ਬਾਬਾ ਜੀ ਦਾ, ਜਿਨ੍ਹਾਂ ਨੇ ਜ਼ਿੰਦਗੀਆਂ ਹੀ ਲਾਤੀਆਂ। ਮੇਰੇ ਵਰਗਿਆਂ ਨੂੰ ਤਾਂ ਕਿਆ ਹੋਊਗਾ ਵੀ ਕੀਰਤਨ ਕਰੂੰਗਾ, ਮੈਂ ਦੁਨੀਆਂ ਨੂੰ ਸੁਣਾਉਣਾ ਆ, ਪਰ ਉਹਨਾਂ ਨੂੰ ਕਾਹਦਾ ਚਾਹ? ਉਹ ਕਹਿੰਦੇ ਅੱਜ ਮੇਰਾ ਮਾਲਕ ਵਿਛੜ ਗਿਆ ਸੀ ਮੇਰੇ। ਲੱਗੀਆਂ ਵਾਲੇ ਜਾਣ ਦੇ ਬੇਦਰਦਾਂ ਨੂੰ, ਜਿਸ ਤਨ ਲਾਗੀ ਹੋਈ ਜਾਣ ਉਹੀ ਜਾਣ। ਆਓ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰੋ, ਕਿਉਂਕਿ ਦੇਖੋ ਮੈਂ ਨਿੱਕਾ ਜਿਹਾ ਹੁੰਦਾ ਨਾ, ਸਾਡਾ ਪਿੰਡ ਸਿੱਖ ਵਾਲਾ ਲੰਬੀ ਹਲਕੇ ਚ, ਤਾਂ ਵਣਾਂ ਲਈ ਬੈਠੇ ਤੇ ਵਣਾਂ ਲਈ ਠਾਠ ਹੈ। ਤੇ 25-26 ਸਾਲ ਪਹਿਲਾਂ ਜਦੋਂ ਪਿਤਾ ਜੀ ਫੌਜ ਚ ਰਿਟਾਇਰ ਆਏ ਤੇ ਅਸੀਂ ਵਣਾਂ ਵਾਲੀ ਠਾਠ ਚ ਮੱਸਿਆ ਤੇ ਜਾਂਦੇ ਹੁੰਦੇ ਸੀ ਨਿੱਕੇ ਨਿੱਕੇ, ਤੇ ਉੱਥੇ ਹੀ ਮਾਸਟਰ ਜੀ ਨੇ ਝੋਲਾ ਪਵਾਇਆ ਸੀ ਮੇਰੇ, ਤਾਂ ਹੀ ਮੈਂ ਕੁਲਵੰਤ ਜੀ ਨੂੰ ਵੀ ਬੇਨਤੀ ਕੀਤੀ। ਮੈਂ ਕਿਹਾ ਆਪਣਾ ਆਪਦਾ ਘਰ ਹੈ, ਸਾਰਿਆਂ ਨੂੰ ਭੁਗਤਾ ਲਓ, ਅਖੀਰ ਚ ਲਾਵਾਂਗੇ। ਆਖੋ ਸਤਨਾਮ। ਆਪਦਾ ਘਰ ਹੈ, ਅਸੀਂ ਤਾਂ ਇੱਥੇ ਬਾਪੂ ਦੇ ਧੰਨ ਬਾਬਾ ਈਸ਼ਰ ਸਿੰਘ ਦੇ ਦਰ ਦੀਆਂ ਹਾਜ਼ਰੀਆਂ ਲਵਾਉਣ ਆਉਣੇ। ਜਿਹੜੇ ਅੰਦਰ ਅਜੇ ਮੱਥਾ ਟੇਕਣ ਹੀ ਨਹੀਂ ਆ ਸਕੇ, ਦਾਸ ਤਾਂ ਇਹ ਕਹਿੰਦਾ ਹੈ ਸਰਬੱਤ ਦਾ ਭਲਾ, ਐਡਾ ਵੱਡਾ ਜਪ ਤਪ ਕਰਕੇ ਕ੍ਰੈਡਿਟ ਕੀ ਲਿਆ?
ਬਾਬਾ ਗੁਰਦੇਵ ਸਿੰਘ ਜੀ ਤਕੜੇ ਹੋ ਜਾਣ ਸਰੀਰ ਕਰਕੇ, ਉਹ ਤਾਂ ਤਕੜੇ ਹੈ, ਆਪਾਂ ਨੂੰ ਕੀ ਹੈ, ਉਹਨਾਂ ਨੂੰ ਤਾਂ ਬੇਪਰਵਾਹ ਨੇ। ਉਹ ਕਹਿੰਦੇ ਇੱਕੋ ਹੀ ਅਰਦਾਸ ਕਰਿਓ, ਸਭ ਸੰਸਾਰ ਤੇ ਸੁਖ ਹੋਵੇ, ਨਾਨਕ ਨਾਮ ਤੇਰੇ ਭਾਣੇ। ਇਹ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ ਵੀ ਅਸੀਂ ਤਾਂ ਸਾਧੂ ਸੰਤਾਂ ਨੂੰ ਮਾੜਾ ਬੋਲਦੇ ਆਂ, ਤੇ ਸਾਧੂ ਸੰਤ ਅਸੀਂ ਘਰਾਂ ਚ ਐਸ਼ਾਂ ਕਰਦੇ ਆਂ, ਮੌਜਾਂ ਲੁੱਟਦੇ ਆਂ, ਸਾਡੇ ਭਲੇ ਲਈ ਦਿਨ ਰਾਤ ਜਪ ਤਪ ਕਰਦੇ ਆ। ਢਿੱਡ ਚ ਤਾਂ ਦੋ ਰੋਟੀਆਂ ਹੀ ਜਾਣੀਆਂ, ਹੋਰ ਤਾਂ ਨੀ ਕੁਝ ਜਾਂਦਾ, ਹੋਰ ਕੋਈ ਜਾਣਾ? ਆਓ ਪਹਿਲਾਂ ਸ਼ਬਦ ਪੜੀਏ ਸਾਰੇ। ਤੁਮ ਸ਼ਰਣਾ ਆਇਆ ਠਾਕੁਰ, ਤੁਮ ਸ਼ਰਣਾ ਆਇਆ, ਤੁਮ ਸ਼ਰਣਾ ਆਇਆ ਠਾਕੁਰ, ਤੁਮ ਸ਼ਰਣਾ ਦਰਸ਼ਨ ਪਾਇਆ ਠਾਕੁਰ, ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਸਾਰੀ ਸੰਗਤ ਬੋਲੋ, ਤੁਮ ਸ਼ਰ ਬਲਿਹਾਰੇ ਬਲਿਹਾਰੇ। ਅਨਬੋਲਤ ਮੇਰੀ ਬਿਰਥ ਜਾਨੀ, ਅਨਬੋਲਤ ਮੇਰੀ ਬਿਰਥ ਜਾਨੀ। ਆਪਣਾ ਹਾਲ ਸੀ, ਆਪਣਾ ਸਾਰਿਆਂ ਦਾ ਇਹ ਹਾਲ ਹੈ, ਅਨਬੋਲਤ ਮੇਰੀ ਬਿਰਥ ਜਾਨੀ। ਹੇ ਮੇਰੇ ਮਾਲਕ ਪ੍ਰਭੂ, ਤੂੰ ਸਦਾ ਹੀ ਮੇਰੇ ਬਿਨਾਂ ਬੋਲਣ ਦੇ ਮੇਰਾ ਦੁੱਖ ਸਮਝ ਲਿਆ, ਦਿਲਾਂ ਦੀਆਂ ਜਾਣਦਾ ਹੈ। ਤੇ ਕਹਿੰਦੇ ਤੂੰ ਆਪ ਹੀ ਮੈਥੋਂ ਆਪਣਾ ਨਾਮ ਜਪਾਇਆ, ਖੋ ਸਤਨਾਮ। ਵਾਹਿਗੁਰੂ ਅਨਬੋਲ ਤੂੰ ਮੇਰੀ ਬਿਰਥ ਜਾਨੀ, ਅਨਬੋਲ ਤੂੰ ਮੇਰੀ ਬਿਰਥ ਜਾਨੀ। ਆਪਣਾ ਨਾਮ ਜਪਾਇਆ ਠਾਕੁਰ, ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਆਈ ਸੰਗਤ, ਤੁਮ ਸ਼ਰ ਸੱਚਖੰਡ ਲੱਭਣਾ ਭਾਈ ਕੱਲ ਨੂੰ। ਦੁੱਖ ਨਾਥੇ ਸੁਖ ਸਹਿਜ ਸਮਾਏ, ਦੁੱਖ ਨਾਥੇ ਸੁਖ ਸਹਿਜ ਸਮਾਏ, ਆਨੰਦ ਆਨੰਦ ਗੁਣ ਬੋਲੋ, ਆਨੰਦ ਆਨੰਦ ਗੁਣ ਗਾਇਆ ਠਾਕੁਰ, ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕੁਰ, ਤੁਮ ਸ਼ਰਣਾਈ ਆਇਆ। ਹਾਂਜੀ, ਤੁਮ
जिनू जिनू अंदरों प्रेम दियां चिट्ठियां पा के भेजिया बाबा जी ने तुसी आ गए ना उड के तुहानू सब नू प्रेम दियां चिट्ठियां गईयां ते तुसी कित्थों कित्थों आए हो बाहां फकर कट लीने अपने बाहां फकर कट लीने अपने ग्रह अंधकूप ते माया ठाकुर तुम शरणाई काटे कहो नानक गुरु बंधन काटे कहो नानक गुरु बंधन काटे बिचरत यान मिलाया ठाकुर तुम शरणाई अपना नाम जपाया सह तुम शरणाई तुम शरणाया ठाकुर तुम शरणाई अपने बनाई रखना बाबा जी अपने बनाई रखना बाबा जी अपने बनाई रखना
ਕਲ ਜੁਗ ਤੱਤੀਆਂ ਹਵਾਵਾਂ ਵਾਲਾ ਪੱਲੇ ਨਾਲ ਲਾਈ ਰੱਖਣਾ ਕਲ ਜੁਗ ਤੱਤੀਆਂ ਹਵਾਵਾਂ ਵਾਲਾ ਪੱਲੇ ਨਾਲ ਲਾਈ ਰੱਖਣਾ ਫਤਿਹ ਆਪਾਂ ਹਜੇ ਤੱਕ ਬੁਲਾਈ ਨਹੀਂ ਸਕੇ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਧੰਨ ਬਾਬਾ ਈਸ਼ਰ ਸਿੰਘ ਜੀ ਕਹਿੰਦੇ ਦਿੱਲੀ ਇੱਕ ਵਾਰ ਬਚਨ ਕਰ ਰਹੇ ਸੀ ਤੇ ਸਮਾਪਤੀ ਹੋਈ ਆ ਸੁਣੀ ਜਾਇਓ ਸਾਧੂਆਂ ਕੋਲੋਂ ਕੀ ਮਿਲਦਾ ਜਿਹੜੇ ਗੱਲਾਂ ਕਰਦੇ ਹੁੰਦੇ ਆ ਨਾ ਉਹਨਾਂ ਨੂੰ ਦੱਸਿਆ ਕਰੋ ਵੀ ਉਹ ਤਜਰਬੇ ਚ ਹੰਢਾ ਕੇ ਦੱਸੀਆਂ ਹੁੰਦੀਆਂ ਸਾਧੂਆਂ ਨੇ ਗੱਲਾਂ ਜਿਹੜੇ ਕਹਿੰਦੇ ਹੁੰਦੇ ਆ ਨਾ ਜਦੋਂ ਸਾਡੇ ਬਜ਼ੁਰਗ ਵੱਡੇ ਵੀ ਆ ਧੁੱਪੇ ਨੀ ਹੋਈ ਪੁੱਤ ਵਾਕਈ ਇਹ ਜਦੋਂ ਆਪ ਨੰਗੀ ਦਾ ਨਾ ਉਸ ਉਮਰ ਵਿਚ ਦੀ ਫੇਰ ਪਤਾ ਲੱਗਦਾ ਆਖੋ ਸਪਨਾ ਵਾਹਿਗੁਰੂ ਇਹ ਐਂ ਲੱਗਦਾ ਹੁੰਦਾ
ਉਹਨਾਂ ਨੇ ਹੰਢਾਇਆ ਸਾਰਾ ਕੁਝ ਆਪਣੇ ਉੱਪਰ, ਬੜਾ ਕੁਝ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਝੱਲਿਆ ਭਾਈ, ਬੜੇ ਦੁੱਖ ਬੜੇ ਕਸ਼ਟ ਬੜੀਆਂ ਭੁੱਖਾਂ ਬੱਗੇ ਬੜੀਆਂ ਤੇਹਾਂ ਬੜੇ ਮਾਨ ਬੜੇ ਅਪਮਾਨ ਬੜੇ ਵਾਧੇ ਬੜੇ ਘਾਟੇ ਬੜੀ ਉਸਤਤ ਤੇ ਬੜੀ ਨਿੰਦਿਆ ਉਹਨੇ ਬੜਾ ਕੁਝ ਝੱਲਿਆ ਹੁੰਦਾ ਹੈ। ਆਖੋ ਸਤਨਾਮ ਵਾਹਿਗੁਰੂ। ਉਹ ਫਿਰ ਦੁਨੀਆਂ ਵੱਲੋਂ ਮਰਿਆ ਹੁੰਦਾ ਹੈ। ਜਿਸ ਦਿਨ ਚੋਲਾ ਪਵਾਇਆ ਜਾਂਦਾ ਹੈ ਨਾਨਕ ਸਰ ਦੇ ਵਿੱਚ ਕਿਸੇ ਵਿਹੰਗਮ ਨੂੰ, ਉਸ ਦਿਨ ਉਹਦਾ ਮਤਲਬ ਇਹ ਹੈ ਵੀ ਅੱਜ ਤੇਰੇ ਖੱਪਣ ਪਾਤਾ, ਵੀ ਹੁਣ ਤੂੰ ਦੁਨੀਆਂ ਨੂੰ ਖੁਸ਼ ਕਰਨ ਦੇ ਲਈ ਕੀਰਤਨ ਨਹੀਂ ਕਰੇਗਾ, ਹੁਣ ਜਦੋਂ ਤੂੰ ਕੀਰਤਨ ਕਰੇਗਾ ਕੇਵਲ ਗੁਰੂ ਨਾਨਕ ਦੀ ਕੀਰਤੀ ਵਿੱਚ। ਇਹ ਜਿੰਨੇ ਵੀ ਵਿਹੰਗਮ ਬੈਠੇ ਆ ਬਾਬਾ ਜੀ ਦੇ, ਕੀ ਇਹਨਾਂ ਨੂੰ ਕੀਰਤਨ ਨਹੀਂ ਆਉਂਦਾ? ਤੁਸੀਂ ਸੋਚਦੇ ਹੋ ਇਹ ਸਾਥੋਂ ਕਈ ਕਈ ਵੱਧ ਗੁਣੀ ਬੈਠੇ ਹਨ। ਭੰਡਾਰ ਨੇ ਕਨੇਡਾ ਅਮਰੀਕਾ ਦੀਆਂ ਠਾਠਾਂ ਤੋਂ ਮਹੰਤ ਆਪ ਆਏ ਹੋਏ ਹਨ ਮੁੱਖ ਸਾਰੀਆਂ ਠਾਠਾਂ, ਪਰ ਇਹਨਾਂ ਨੂੰ ਗੁੜਤੀ ਇਹਨਾਂ ਦੇ ਬਾਪ ਦੀ ਇਹ ਮਿਲੀ ਹੋਈ ਹੈ ਕਿ ਆਪ ਪਿੱਛੇ ਹੀ ਰਹਿਣਾ ਦੂਜਿਆਂ ਨੂੰ ਨੰਬਰ ਦੇਣਾ। ਆਖੋ ਸਤਨਾਮ ਵਾਹਿਗੁਰੂ। ਇਹ ਗੁੜਤੀ ਹੈ ਬਾਬਾ ਗੁਰਦੇਵ ਜੀ ਦੀ। ਆਖੋ ਵਾਹਿਗੁਰੂ ਵਾਹਿਗੁਰੂ। ਕੀ ਇਹਨਾਂ ਨੂੰ ਕੀਰਤਨ ਨਹੀਂ ਆਉਂਦਾ? ਕੀ ਕਰ ਸਕਦੇ ਨੇ ਜੇ ਇਹੀ ਰਹਿਣ ਸਵਾਈਆਂ ਕਰਨ ਲੱਗਣ ਨਾ ਮਹੀਨਾ 28 ਦਿਨ ਇਹ ਕਰੀ ਜਾਣ? ਇੰਨੇ ਵਿਹੰਗਮ ਹਨ ਬਾਬਾ ਜੀ ਕੋਲ, ਪਰ ਵੀ ਇਹ ਘਰ ਇਸ ਘਰ ਦੇ ਵਿੱਚ ਚਾਕਰੀ ਕਰਕੇ ਵੀ ਨੀ ਮੇਰ ਰੱਖੀ ਵੀ ਇਹ ਮੇਰਾ। ਆਖੋ ਸਤਨਾਮ ਵਾਹਿਗੁਰੂ। ਗੋਲਪੁਣਾ ਕਰਕੇ ਵੀ ਨੀ ਦਿਖਾਇਆ ਵੀ ਇਹ ਮੇਰਾ, ਇਹ ਬਾਬਾ ਜੀ ਦਾ। ਬੋਲੋ ਜਿੱਦੇ ਗੱਜਣ ਜੀ ਦਾ ਭੋਗ ਸੀ ਨਾ, ਗੱਜਣ ਜੀ ਦਾ, ਤੇ ਫਿਰ ਭਜਨ ਜੀ ਤਖਾਣਵਾਦ ਵਾਲੇ, ਕੁਦਰਤੀ ਦੋਵਾਂ ਪ੍ਰੋਗਰਾਮਾਂ ਤੇ ਭੋਗਾਂ ਤੇ ਕੀਰਤਨ ਦਾਸ ਨੇ ਵੀ ਕੀਤਾ, ਤੇ ਸੱਚੀ ਗੱਲ ਕਹਿ ਰਿਹਾ ਦਾਸ ਹੁਣੇ ਅੰਦਰ ਬੈਠੇ ਸੀ ਅਸੀਂ ਸਾਰੇ। ਮੈਂ ਕਿਹਾ ਵੀ ਮੈਨੂੰ ਐ ਲੱਗਿਆ ਵੀ ਰਵਿੰਦਰ ਸਿੰਘ ਤੂੰ ਤਾਂ ਹਜੇ ਵਿਹੰਗਮੀ ਦੀ ਫੇਰ ਚੋਂ ਪੂਣੀ ਵੀ ਨੀ ਕੱਤ ਸਕਿਆ, ਜਿੱਦੇ ਉਹ ਚੜ੍ਹਾਈ ਕੀਤੇ ਉਹਨਾਂ ਦੀ ਕੁੱਲੀ ਝਾੜੀ ਤੇ ਦੋ ਚੋਲੇ ਦੋ ਕਛਹਿਰੇ ਦੋ ਪੱਗਾਂ ਚਾਰ ਪੰਜ ਸਿਮਰ ਨੇ ਇੱਕ ਦਰੀ ਤੇ ਉੱਪਰ ਲੈਣ ਵਾਲਾ ਕੰਬਲ ਦੂਜੀ ਚਾਦਰ ਵੀ ਨੀ ਸੀ, ਤੇ ਜਿਹੜੀਆਂ ਠਾਠਾਂ ਚ ਕੈਨੇਡਾ ਅਮਰੀਕਾ ਇੰਗਲੈਂਡ ਉਹਨਾਂ ਨੇ ਡਿਊਟੀਆਂ ਕੀਤੀਆਂ ਉੱਥੇ ਡਾਲਰਾਂ ਦੇ ਭਾਵੇਂ ਤੁਸੀਂ ਢੇਰ ਲਾ ਲਓ। ਇਹ ਹੁੰਦੀ ਹੈ ਫਕੀਰੀ। ਚੋਲੇ ਦਾ ਮਤਲਬ ਹੀ ਇਹ ਹੈ ਅੱਜ ਤੋਂ ਤੂੰ ਗੁਰੂ ਨਾਨਕ ਦਾ ਹੀ ਹੋ ਗਿਆ। ਅੰਮ੍ਰਿਤ ਵੇਲੇ ਦਾ ਕੀਰਤਨ ਅੱਜ ਤਾਂ ਚਲੋ ਵੱਡੀ ਸਟੇਜ ਬਾਹਰ ਕਰਕੇ, ਨਹੀਂ ਤੁਸੀਂ ਕਦੇ ਆ ਕੇ ਵੇਖੋ ਨਾਨਕ ਸਰ ਜਿੱਥੇ ਜਿੱਥੇ ਵੀ ਨਾਨਕ ਸਰ ਵਰਲਡ ਵਿੱਚ ਬਣਿਆ, ਅੰਮ੍ਰਿਤ ਵੇਲੇ ਜਦੋਂ ਕੀਰਤਨ ਹੋਊਗਾ ਗੁਰੂ ਨਾਨਕ ਸਾਹਿਬ ਨੂੰ ਸਾਹਮਣੇ ਰੱਖ ਕੇ ਆਖੋ ਸਤਨਾਮ ਵਾਹਿਗੁਰੂ। ਦੁਨੀਆਂ ਵੱਲ ਪਿੱਠ ਹੁੰਦੀ ਹੈ ਰਾਗੀਆਂ ਦੀ ਉਦੋਂ, ਸਮਝਦੇ ਹੋ ਨਾ ਮਤਲਬ ਕੀ ਹੈ ਉਹਦਾ, ਵੀ ਤੂੰ ਹੀ ਹੈ ਮੇਰਾ ਵਾ, ਸਭ ਕੁਝ ਮੈਂ ਤੈਨੂੰ ਸੌਂਪਿਆ। ਠਾਕੁਰ ਤੁਮ ਸ਼ਰਣਾਈ ਆਇਆ, ਤੇਰੀ ਸ਼ਰਨ ਵਿੱਚ ਹੀ ਆ ਗਿਆ। ਭਾਵੇਂ ਬਾਬਾ ਨੰਦ ਸਿੰਘ ਜੀ ਕਹਿੰਦੇ ਭਾਵੇਂ ਬੁਰੇ ਭਾਵੇਂ ਭਲੇ ਬਾਬਾ ਜੀ ਫਿਰ ਵੀ ਤੇਰੇ ਨਾਮ ਤਰੀਕ ਆ, ਲਾਜ ਰੱਖ ਲਿਓ। ਬੋਲੋ ਵਾਹਿਗੁਰੂ। ਤੁਸੀਂ ਅੰਦਾਜ਼ਾ ਲਾ ਲਿਓ ਬਾਬਾ ਈਸ਼ਰ ਸਿੰਘ ਜੀ ਕਿਹੜੀ ਅਵਸਥਾ, ਕਿਹੜੀ ਬਾਬਾ ਜੀ ਦਿੱਲੀ ਦੀਵਾਨ ਲਾ ਕੇ ਉੱਠੇ ਤੇ ਉੱਥੇ ਕੋਈ ਗਿਆਨੀ ਪੜ੍ਹਿਆ ਲਿਖਿਆ ਬੜਾ ਸੀ ਵਿਦਵਾਨ, ਉਹ ਆ ਗਿਆ। ਆ ਕੇ ਕਹਿੰਦਾ ਬਾਬਾ ਜੀ ਕਿਰਪਾ ਕਰੋ, ਸਾਰੀ ਦੁਨੀਆ ਸੱਜਣਾ ਦੀ ਲੱਗੇ ਇਹ ਕਿਵੇਂ ਪੋਸੀਬਲ ਹੈ?
ساڈا تو نت جھگڑا کدے گوانڈیاں نال کدے کسے نال کدے کسے نال درانی جٹھانیاں لڑیاں رہندیاں تے ساری دنیا سجنا دی کیویں لگو گی یہ تو بہت اوکھا ہے بابا جی تے تن بابا ایشر سنگھ جی کہندے گیانی جی بہت سوکھا ہے آخو واہ واہ بولو پھر بولو کہندے گیانی جی بہت سوکھا ہے کہندے او کیویں بابا جی نے گربانی دی پنکتی پڑھی تے گرو نانک صاحب ول ہاتھ کر کے آخیا ایک سجن سب سجنا کہندے جدو ایک اکال پورکھ نو سجن من لیا تے ساری سرشتی اس اکال پورکھ دی ساجی ہوئی ہے پھر سب ہی سجن ہوندے آخو ستنا کہندے بہت سوکھا ایک پتا ایک سکے ہم بارک تو میرا گرہائی گربانی شروع کتھو ہوندی ہے مول منتر ایک اوہنکار دویت نہیں آنی چاہیے دویت نہیں آنی چاہیے آؤ پڑھو بابا ایشر سنگھ جی دے چرنا چ کرتار سنگھ نام دا کوئی گرنتھی کسے پنڈ چ ہیڈ گرنتھی سی گرو گھر مہینے بعد تنخواہ ملی تے انہوں پتا لگیا بھی بابا ایشر سنگھ جی دے دیوان دلی لگ رہے ہیں بولو واہگرو بولو یہ ماتاواں نو بینتی ہے بھی بہ جاؤ دو چار منٹ ہو رہے ادا ہی آ جڑیاں پیچھے بچ اٹھو نا سج کے آنند لو دھیان دیو آخو ستنام واہگرو ڈسٹربینس جدو ایک دو شریر بھی ہل جل ہوندی ہے پھر سب دا دھیان جاندا ہے اس دا تو بہت بڑا اکٹھ سی لکھاں دا تے ایک کرتار سنگھ نو تنخواہ ملی تے اینے ٹھیلا کرا لیا ٹھیلا سمجھ دیو ٹرک اپنے گرو جی نے بہت چیر ٹھیلے چ نال جا جا کے امرت بھی چکایا تے کیرتن کرایا بابا جی دے نال بابا ایشر سنگھ جی کولے ٹھیلا ہوندا سی راگیاں لئی اٹھ اٹھ کیرتن دیہڑی چ اٹھ اٹھ تھا امرت سنچار بہت بڑی گل ہے اج تا میڈیا دا الیکٹرانک میڈیا ہے ہن تا بڑا سوکھا ہے ہوں تو کر لو دنیا مٹھی میں وہ گل پر بابا جی نے تو دوارے دوارے جا کے ہوکا دتا کھو سپنا واہ گرو بہت اوکھا ہے تو سنگت لے کے کرتار سنگھ بابا جی دے دیوان چایا تے جدو سماپتی ہوئی تے دوا دوا آیا اٹھ کے تے نال جڑے شریر سی وہ بھی آ گئے بھی آپ بھی متھا ٹیک لیے جدو بابا جی دے نیڑے آیا تے بابا جی کہندے کرتار سنگھ توں کتھے کہندا جی تھوڑے چرنا چ بابا جی کہندے کتے رڑکیا تا ہے نہیں جے ہوئے چرنا چ پتا تا لگے گلی باتی رڑکیا بھی ہو میں کہندا بابا جی تھوڑے ہی ہیں بابا ایشر سنگھ جی کہندے سنا پھر کہندا جی تھوڑی کرپا نال سنگت جدو بابا جی دے دوارے دیوان چ امرت سنچار دے وچ کوئی سنگت لے کے آندا سی بابا جی خوشی دیندے سی جوڑن ورگا پن نہیں تے توڑن ورگا تے بابا جی کہندے لے وی کڈا کٹھ ہے تینوں سیوا دا موقع مل گیا ہے کر بھی ساری سنگت جیڑی تیرے نال آئی ہے نا باٹے چک لو کڑا پرشاد والے تے برتا دیو سارے تے کوئی نہ جاوے پھر پھر بک بنڈیو کڑا پرشاد کہندے جی ست بچن تے ساری سنگت جیڑی نال آئی سی ٹھیلے چ سٹھ ستر شریر لا لو سو لا لو سارے لگ پے دیگا برتاؤ تے کرتار سنگھ بھی بھیڑ چ بہت بھیڑ سی بولیاں ادو لائٹاں نہیں سی ہوندیاں سٹیج کول ہی بالا چانن ہوندا سی تے جدوں
ਉਹ ਦੇਗ ਵਰਤਾਉਂਦਾ ਵਰਤਾਉਂਦਾ ਸੰਗਤ ਦੇ ਵਿੱਚ ਪਹੁੰਚ ਗਿਆ ਨਾ, ਤੇ ਕਿਸੇ ਨੇ ਮਾੜੀ ਨੀਤੀ ਵਾਲੇ ਨੇ ਕਰਤਾਰ ਸਿੰਘ ਦਾ ਗੀਜਾ ਕੱਟ ਲਿਆ ਭਾਈ, ਤੇ ਜਿਹੜੀ ਉਹਦੀ ਮਹੀਨੇ ਦੀ ਤਨਖਾਹ ਸੀ ਉਹ ਕੱਢ ਲਈ। ਕਰਤਾਰ ਸਿੰਘ ਨੇ ਖਿਆਲ ਜਾ ਤਾਂ ਆਉਂਦਾ ਜੇ ਜੇਬ ਚ ਮੋਬਾਈਲ ਹੋਵੇ ਵੀ ਗੀਜਾ ਜਾ ਹੌਲਾ ਲੱਗਦਾ ਵੀ ਕੱਢ ਲਿਆ ਲੱਗਦਾ। ਕਰਤਾਰ ਸਿੰਘ ਨੇ ਕਿਹਾ ਵੀ ਬਟਵਾ ਨਿਕਲ ਗਿਆ ਲੱਗਦਾ, ਉਹ ਕਹਿੰਦਾ ਤੁਹਾਡਾ ਭਲਾ ਹੋ ਜੇ, ਗੀਜਾ ਕੱਟ ਕੇ ਹੀ ਲੈ ਗਿਆ ਕੋਈ। ਬਾਬਾ ਜੀ ਕੋਲੇ ਆ ਗਿਆ ਹੱਥ ਜਾ ਧੋ ਕੇ ਨਾ ਬਾਟਾ ਰੱਖ ਕੇ, ਬਾਬਾ ਜੀ ਕੋਲੇ ਆ ਕੇ ਐ ਜੇ ਖੜ ਗਿਆ ਦਿਲਾਂ ਦੀਆਂ ਜਾਣਨ ਵਾਲੇ। ਬਾਬਾ ਜੀ ਕਹਿੰਦੇ ਕੀ ਗੱਲ ਹੈ ਕਰਤਾਰ ਸਿੰਘ ਢਿੱਲਾ ਜਾ ਮੂੰਹ ਪੀਤਾ? ਕਹਿੰਦੇ ਬਾਬਾ ਜੀ ਅੱਜ ਮਹੀਨੇ ਦੇ ਬਾਅਦ ਤਨਖਾਹ ਮਿਲੀ ਸੀ, ਮੈਨੂੰ ਤਾਂ ਚਾਅ ਹੀ ਬੜਾ ਸੀ, ਕਮੇਟੀ ਵਾਲੇ ਅੱਗੇ ਨੀ ਦੇ ਕੇ ਰਾਜੀ ਸੀ ਤਨਖਾਹ, ਪਰ ਉਹਨਾਂ ਨੇ ਅੱਜ ਤਨਖਾਹ ਦਿੱਤੀ ਬਾਬਾ ਜੀ, ਤੇ ਮੇਰਾ ਤਾਂ ਕੋਈ ਗੀਜਾ ਹੀ ਕੱਟ ਕੇ ਲੈ ਗਿਆ ਸੱਚੇ ਪਾਤਸ਼ਾਹ। ਤੇ ਧੰਨ ਬਾਬਾ ਈਸ਼ਰ ਸਿੰਘ ਜੀ, ਸੁੱਤੇ ਹੀ ਵਚਨ ਕੀਤਾ, ਸਹਿਜ ਸੁਭਾਅ ਬੋਲੇ। ਕਹਿੰਦੇ ਕਰਤਾਰ ਸਿੰਘ ਗੁਰੂ ਨਾਨਕ ਦੇ ਦੁਆਰੇ ਤੇ ਸੇਵਾ ਕਰਦਿਆਂ ਗੀਜੇ ਨਹੀਂ ਕੱਟੇ ਗਏ, ਅੱਜ ਤੋਂ ਤੇਰੀ ਗਰੀਬੀ ਕੱਟੀ ਗਈ, ਅੱਜ ਤੋਂ ਤੇਰੀ ਗਰੀਬੀ ਕੱਟੀ ਗਈ। ਤੇ ਉਹ ਕਰਤਾਰ ਸਿੰਘ ਨੇ ਬਹੁਤ ਦੁਨੀਆਂ ਦੀ ਸ਼ੋਹਰਤ, ਇੱਜ਼ਤ, ਮਾਨ, ਪੈਸਾ, ਅਮੀਰੀ, ਬਾਬਾ ਜੀ ਦਾ ਭਗਤ ਰਿਹਾ ਬਣ ਕੇ ਸਾਰੀ ਜ਼ਿੰਦਗੀ। ਇਹ ਇਸ ਘਰ ਦੇ ਵਿੱਚ ਆਇਆ ਤਾਂ ਖਾਲੀ ਕੋਈ ਮੁੜਿਆ ਹੀ ਨਹੀਂ, ਪੜਿਓ ਸਾਰੇ। ਸੰਗਤ ਗੁਰੂ ਨਾਨਕ ਵਾਲੀ ਕੋਈ ਜਾਵੇ ਨਾ ਖਾਲੀ, ਚੋਲੀਆਂ ਭਰਿਓ ਜੀ ਹਜੂ। ਸੰਗਤ ਗੁਰੂ ਨਾਨਕ ਵਾਲੀ ਕੋਈ ਜਾਵੇ ਭੈਣਾ ਬੋਲੋ, ਸੰਗਤ ਗੁਰੂ ਮੁਰਾਦਾ ਪਾਵੇ,
تیرے در تن گرو نانک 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 گرو نانک صاحب جی بابا نند سنگھ جی پرے چولی میری نانک صاحب جی بابا نند سنگھ جی پرو چولی میری گرو نانک صاحب جی بابا نند سنگھ جی پرو چولی میری صاحب جی بابا نند سنگھ جی پرو چولی میری گرو نانک ایشر سنگھ جی پریو چولی میری نند سنگھ جی بابا ایشر سنگھ جی پریو چولی میری بابا نند ਦਾਸ ਤੇ ਨਾਲ ਬੈਠੇ ਗਗੜੀ ਵੀਰ ਪਿਛਲੇ ਸਾਲ ਜਦੋਂ ਸਾਹਿਬਜ਼ਾਦਿਆਂ ਦੇ ਦਿਹਾੜੇ ਆਏ ਸੀ ਤੇ ਦੋਵਾਂ ਨੇ ਇੱਕ ਘੋੜੀ ਗਾਈ ਸੀ ਸਾਹਿਬਜ਼ਾਦਿਆਂ ਦੀ ਤੇ ਉਹਨੂੰ ਸੰਗਤ ਨੇ ਬਹੁਤ ਵਿਰਾਗ ਨਾਲ ਸੁਣਿਆ ਗੱਲ ਉਸ ਵੇਲੇ ਦੀ ਹੈ ਜਦੋਂ ਧੰਨ ਮਾਤਾ ਗੁਜਰੀ ਜੀ ਠੰਡੇ ਬੁਰਜ ਵਿੱਚ ਕੱਲੇ ਬੈਠੇ ਆਪਣੇ ਪੋਤਿਆਂ ਨੂੰ ਤਿਆਰ ਵਰ ਤਿਆਰ ਕਰਕੇ ਭੇਜ ਦਿੰਦੇ ਤੇ ਫਿਰ ਤਿੰਨ ਦਿਨ ਤਾਂ ਵਾਪਸ ਆਉਂਦੇ ਰਹੇ ਤੇ ਫਿਰ ਇੱਕ ਦਿਨ ਉਹ ਫਤਵਾ ਜਾਰੀ ਹੋ ਗਿਆ ਕਿ ਇਹਨਾਂ ਨੂੰ ਜਿਉਂਦਿਆਂ ਚ ਨੀਹਾਂ ਚ ਚਿਣ ਦਿਓ ਕੋਈ ਤਰਸ ਨੀ ਕੋਈ ਰਹਿਮ ਨੀ ਉਹ ਲਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉਹ ਨਿਡਰ ਤੇ ਅਮਰ ਕਿਸੇ ਨੇ ਆਖਿਆ ਨਾ ਮੈਂ ਅਣਖ ਲੱਭਣ ਲਈ ਤੁਰਿਆ ਸੀ ਕਹਿੰਦੇ ਲੱਭੀ ਨਾ ਕਿਤੇ ਬਾਜ਼ਾਰਾਂ ਚੋਂ ਕਹਿੰਦੇ ਜਦ ਜਾ ਕੇ ਮੈਂ ਸਰਹੰਦ ਡਿੱਠਾ ਮੈਨੂੰ ਮਿਲ ਗਈ ਵਿੱਚ ਦੀਵਾਰਾਂ ਚੋਂ ਦੀਵਾਰਾਂ ਚ ਖੜੀ ਮਿਲ ਗਈ ਅਣਖ ਊਂ ਲੱਭਿਆ ਨੀ ਲੱਭੀ ਕਿਤੇ ਜੇ ਬਣਨਾ ਤੇ ਉਹੋ ਜੇ ਬਣੋ ਆਖੋ ਸਤਨਾਮ ਵਾਹਿਗੁਰੂ ਸੱਚ ਤੇ ਮਰ ਮਿਟਣ ਦਾ ਧਰਮ ਤੇ ਮਰ ਮਿਟਣ ਦਾ ਜਜ਼ਬਾ ਹੋ ਫਿਰ ਜਾਵੇ ਤਾਂ ਜਾਵੇ ਮੇਰਾ ਤੇ ਮੋਤੀ ਰਾਮ ਮਹਿਰਾ ਜਦੋਂ ਦੇਖਦਾ ਵੀ ਸਾਹਿਬਜ਼ਾਦੇ ਨੀਹਾਂ ਚ ਖਿਲਾਰ ਦਿੱਤੇ ਤੇ ਬੜਾ ਅੱਖਾਂ ਚੋਂ ਹੰਝੂ ਘੇਰਦਾ ਵਿਰਾਗ ਦੇ ਐਡਾ ਕਹਿਰ ਇਹ ਸਰਹੰਦ ਦੀ ਧਰਤੀ ਤੇ ਐਡਾ ਕਹਿਰ ਵਾਪਰਨ ਲੱਗਿਆ ਸੱਤ ਸਾਲ ਤੇ ਨੌ ਸਾਲ ਦੀਆਂ ਉਮਰਾਂ ਦੇ ਨੰਨੇ ਨੰਨੇ ਪਿਆਰੇ ਪਿਆਰੇ ਅਣਭੋਲ ਬਾਲਕਾਂ ਨੂੰ
اج اس حکومت نے نیہا چنن دا حکم لا دیتا کہندے دنیا تو اے دن کدے بھولیا نہیں جائے گا جدے انے نکے نکے معصوماں تے ایڈے وڈے تشدد ہوئے پر مائیاں نو بھی بینتی ہے خیال رکھو تہاڈیاں ککھاں چوں جمن والے بھائی جوراور سنگھ بھائی فتح سنگھ ورگے تاں بھائی بن سکدے نے جے تسی ماتا گجری ورگے بنو گیاں جے تسی ماتا جیتاں ورگیاں بنو گیاں پھر تہاڈی اولاد صاحبزادیاں ورگی بنو گی کیونکہ بھائی ہے کن پترن کے سیس پر وار دیے ست چار چار موئے تو کیا ہوا جیوت گرو گوبند سنگھ نے آکھا سی اے جیت کور اے سندری کی ہو گیا جے چار وارے ہزار ہی اپنے نے تہاڈا بچہ گودی چ بیٹھتا ہوے تہاڈی تے گوانڈی دا بچہ آ جے تسی پہلا اپنے نو لاہوں گے نا پھر ہی بٹھاؤ گے انہوں تے گرو گوبند سنگھ نے اپنی گودی چ چار لال سی جڑے انہاں نو پہلا لایا گودی چوں پھر تہانوں آکھیا تسی سارے میرے اجیت تے جوجار ہو تسی سارے میرے جوراور تے فتح سنگھ ہو دنیا تے آپ کو اپنے چنگے ماڑے کیتے کرما نال دکھ سکھ بھوگ کے سب نے مرنا ہے پر یاد رکھیو اجوں کچھ بگڑیو نہیں ڈلے ہوئے بیراں دا کچھ نہیں بگڑیا اج تو ہی گرو نانک صاحب گرو گرنتھ صاحب اگے کھڑ کے توبہ کر لئیے تے اج تو ہی سکھی وچ پرپک ہوئیے آکھو ستنا اج تو تے موتی رام میرا جی نو پوچھ دی ہے ماں وے پت مینو حال سونا دے میرے لالا دا کیوں نہیں اج آئے میرے کو دے موتیا ہویا کی سارا پید کھو پتا نہیں اج پاپیاں کی کیر کمایا وے لگ دے مین ترتی وی رہی ڈو وے موتیاں پوتے میرے ڈاڈے نے انپو ماتا کیویں بول سونا موتی تیری مالا دے موتی رام کہندا ماتا کیویں دساں کیویں او جانا وار گئے ماتا کیویں بول سونا موتی تیری مالا دے جانا اج گئے ترم تو اینا پاپیاں دتے اج نیہا چکھلا رہ گئے دنگ تکون باڑے نیہا بچ کھڑے جدو رہ گئے دنگ تکون باڑے نیہا
ਰੂਹਾਂ ਵਿੱਚ ਖੜੇ ਜਦੋਂ ਇੱਕੋ ਸੀ ਹੋ ਕਾਰੇ ਉਮਾ ਉਹ ਪਾਪੀ ਓ ਛੱਡਣਾ ਨੀ ਸਿੱਖੀ ਦਾ ਪਿਆ ਜੇ ਤੂੰ ਕਿਤੇ ਹੁੰਦੀ ਜੀਤਾ ਲੈਂਦੀ ਅੱਜ ਵੇਖ ਕੁੜੇ ਜੀਤਾ ਕੌਣ ਆਨੰਦਪੁਰ ਦੀ ਧਰਤੀ ਤੇ ਮਾਤਾ ਜੀਤ ਕੌਰ ਨੂੰ ਸੁਪਨਾ ਆਇਆ ਕਿ ਮਾਤਾ ਭੱਜੀ ਆਈ ਮਹਾਰਾਜ ਸਾਹਿਬ ਕੋਲੇ ਕਹਿੰਦੀ ਸੱਚੇ ਪਾਤਸ਼ਾਹ ਮੈਂ ਰਾਤ ਸੁਪਨੇ ਚ ਵੇਖਿਆ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਮਹਾਰਾਜ ਛੋਟੇ ਛੋਟੇ ਬੱਚੇ ਨੀਹਾਂ ਚ ਚਿਣੇ ਗਏ ਮਹਾਰਾਜ ਅਜੀਤ ਤੇ ਜੁਝਾਰ ਸ਼ਹੀਦ ਹੋ ਗਏ ਸੱਚੇ ਪਾਤਸ਼ਾਹ ਕੱਖ ਵੀ ਨਹੀਂ ਰਿਹਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਜੀਤਾਂ ਜੋ ਤੂੰ ਵੇਖਿਆ ਇਹ ਹੋਣਾ ਹੈ ਆਖੋ ਹੈ ਇਹ ਹੁਕਮ ਹੈ ਇਹ ਇਹ ਹੋਣਾ ਹੈ ਤੇ ਉਹ ਮਾਂ ਕਿਵੇਂ ਕਹਿੰਦੀ ਹੈ ਤਰਲੇ ਲੈ ਕੇ ਕਿ ਸੱਚੇ ਪਾਤਸ਼ਾਹ ਫਿਰ ਉਹ ਦਿਨ ਦੇਖਣ ਤੋਂ ਪਹਿਲਾਂ ਮੈਨੂੰ ਚੱਕ ਲਓ ਉਹ ਦਿਨ ਮੈਂ ਨਹੀਂ ਦੇਖ ਸਕਦੀ ਕਦੇ ਦੇਖ ਸਕਦੀ ਹੈ ਮਾਂ ਤੇ ਅੱਜ ਦਾਦੀ ਮਾਤਾ ਗੁਜਰੀ ਨੂੰ ਆਪਣੀ ਨੂੰਹ ਰਾਣੀ ਜੀਤਾਂ ਯਾਦ ਆ ਗਈ ਜਦੋਂ ਸਾਹਿਬਜ਼ਾਦੇ ਜਾ ਰਹੇ ਨਾ ਨੀਹਾਂ ਚ ਖਲੋ ਰਹੇ ਹੈ ਤੇ ਉਹਨੂੰ ਆਪਦੀ ਨੂੰਹ ਯਾਦ ਆਈ ਨੀ ਜੀਤਾਂ ਜਿਵੇਂ ਤੂੰ ਕਿਹਾ ਸੀ ਧੀਏ ਉਵੇਂ ਤਾਂ ਨਹੀਂ ਮੈਂ ਸ਼ਗਨ ਕਰ ਸਕੀਏ ਨਾਲ ਜਿਵੇਂ ਤੂੰ ਚਾਹੁੰਦੀ ਸੀ ਕਿਵੇਂ ਵਿਆਹਣੇ ਉਵੇਂ ਤਾਂ ਨਹੀਂ ਵਿਆਹ ਸਕੀ ਪਰ ਹਾਂ ਇੱਕ ਤੇਰੇ ਨਾਲ ਵਾਅਦਾ ਹੈ ਜਿਹੜੇ ਵਿਆਹ ਇਹਦੇ ਇਹਨਾਂ ਦੇ ਮੈਂ ਕਰਕੇ ਜਾਵਾਂਗੀ ਦੁਨੀਆਂ ਦੇ ਪੁੱਤਰਾਂ ਦੇ ਵਿਆਹ ਸਾਲ ਦੋ ਸਾਲ ਪੰਜ ਸਾਲ ਦਸ ਸਾਲ ਸੌ ਸਾਲ ਦੋ ਸੌ ਸਾਲ ਪੰਜ ਸੌ ਸਾਲ ਬਾਅਦ ਪੁਰਾਣੇ ਹੋ ਜਾਣਗੇ ਪਰ ਜਦੋਂ ਤੱਕ ਇਹ ਧਰਤੀ ਅਸਮਾਨ ਇਹ ਖੰਡ ਬ੍ਰਹਿਮੰਡ ਰਹੂਗਾ ਹਰ ਸਾਲ ਪੋਹ ਦੇ ਮਹੀਨੇ ਤੇਰੇ ਸਾਹਿਬਜ਼ਾਦੇ ਵਿਆਹੇ ਜਾਇਆ ਕਰਨਗੇ ਹਰ ਸਾਲ ਤੇਰੇ ਬੱਚਿਆਂ ਦੇ ਵਿਆਹ ਹੋਣਗੇ ਹਰ ਸਾਲ ਘੋੜੀਆਂ ਗਾਇਆ ਕਰਨਗੇ ਜੋਨੀ ਵਰਗੇ ਗਗੜੀ ਵਰਗੇ ਰਹਿੰਦੀ ਦੁਨੀਆਂ ਤੱਕ ਜੇ ਤੂੰ ਕਿਤੇ ਹੁੰਦੀ ਜੀਤਾ ਲੈਂਦੀ ਅੱਜ ਵੇਖ ਕੁੜੇ ਨੀ ਜੇ ਤੂੰ ਕਿਤੇ ਹੁੰਦੀ ਜੀਤਾ ਲੈਂਦੀ ਅੱਜ ਵੇਖ ਕੁੜੇ ਕਿੱਦਾਂ ਗਏ ਹੋਣੀ ਨੂੰ ਵਿਆਹ ਤੇਰੇ ਲਾਡਲੇ ਹੋਰਾ ਵੀ ਮਰਨੋ ਨਾ ਕਬਰੋ ਗਾਡਾ ਸੀ ਰੂਪ ਨੀ ਚੜਿਆ ਕੌਮੀ ਦੋਹੀ ਰਿਆ ਤੇ ਡਾਡਾ ਸੀ ਰੂਪ ਨੀ ਚੜਿਆ ਕੌਮੀ ਦੋਹੀ ਰਿਆ ਤੇ ਲੈਂਦੀਆਂ ਸੀ ਭੁੱਖਾ ਕਰਕੇ ਦੀ ਨੂਰਾਣੀ ਡੋਲੇ ਨਹੀਂ ਹੋ ਗਏ ਸ਼ਹੀਦ ਗਗੜੀ ਸਰਹੰਦ ਜਾਂਦਿਆਂ ਰਾਹੀਆਂ ਨੂੰ ਅਰਜ ਕਰੇ ਗਗੜੀ ਸਰਹੰਦ ਜਾਂਦਿਆਂ ਰਾਹੀਆਂ ਨੂੰ ਅਰਜ ਕਰੇ ਕੰਧਾਂ ਚੋਂ ਆਏ ਕੀ ਆਵਾ ਸੁਣਿਓ ਵੀਰ ਨੋ ਲਾਇਓ ਨਾ ਸਿੱਖੀ ਤਾਈ ਲਾ ਮੇਰੇ ਵੀਰਿਓ ਛੱਡਣਾ ਨੀ ਸਿੱਖੀ ਦਾ ਪਿਆ
ਜੀ ਸੰਗ ਤੇ ਲਾਇਓ ਨਾ ਸਿੱਖੀ ਤਾਈ ਲਾ। ਅਖੀਰ ਵਿੱਚ ਸਭ ਦੇ ਚਰਨਾਂ ਤੇ ਮੱਥਾ ਟੇਕਦਾ ਹੋਇਆ ਖਿਮਾ ਦਾ ਜਾਚਕ ਹੈ ਦਾਸ, ਸਭ ਦੇ ਹੀ ਚਰਨਾਂ ਦੀ ਧੂੜ ਇਸ ਨਿਮਾਣੇ ਮਸਤਕ ਤੇ, ਇਸ ਗਰੀਬੜੇ ਤੇ ਮਸਤਕ ਤੇ ਪੈਂਦੀ ਰਵੇ। ਸਦਾ ਜੋੜੇ ਝਾੜਦਿਆਂ ਦੀ ਬੀਤ ਜਾਵੇ, ਭੁੱਲਾਂ ਚੁੱਕਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।